पर मैं यार बड़ी मेहनत करी, मैं बड़े तक सच्ची मैं बहुत धक्के भी बड़े खाधे आ, मैनू बड़े लोगों ने नकारिया आ, बड़े लोगों ने मैनू कहा नहीं देना तेनू काम, है ना, बड़े जाने ने कहा। जय रंधावा जो पिछे मुड़ के देखता है कोई प्लस पॉइंट या वीक पॉइंट की जय रंधावा दिसदा ते अज की फील करता है? पिछे मुड़ के देख के देखना नहीं चाहिए पहला तो, पर मैं ये लगता कि जिनी मैं मेहनत की है यार, जिनी स्ट्रगल की आ, वो जे मैं नहीं करता तो शायद मैं चीज़ा सीख नहीं पाँगा जड़िया मैं सीखी हुई ने, या जड़ी चीज़ा मैंने सिखाती समय ने। तुम खुद भी एंकर रहे हो, इंडस्ट्री दिखावा कि देखने को मिलता है तो कि दिखावा इंडस्ट्री करती है? मैंने कहा गया कि बारे गलत नहीं बोलना मैं चेता करता आपने आप यार, मैं बोल दिना है ना, तो मैनू इदा नकली जहा बन के रहना नहीं आता, मेरे दिल च गल आती मैं कह दिना। पहली कमाई थोड़ी किन्नी सी? 200 रुपया लवली प्रोफेशनल यूनिवर्सिटी शो किया स्टंट शो, 200 रुपया तेल का मिले सी, पेट्रोल का कि तेल पवा गया कपूरथले आया मैं तो उन्होंने 200 रुपया दिता ही तेल का। अच्छा एक चोबर का ना लास्ट एक डायलॉग है लातरी ईमानदारी का मैडल, हाँ वो मैडल अनाउंस करनी सी मैडल। अच्छा ये अनाउंस हुई है? हाँ जी हाँ जी हाँ जी, तुम शूटर चेक चोबर की गल हैगी एक डायलॉग जो बोली हुई है चोबर, इस फिल्म च अगली फिल्म का नाम आ। ओके मतलब सारी फिल्म ध्यान नाल देखिए। हाँ जी हाँ जी, जो मैं सीधा सी उदो मैं भजदा सी, जो मैं पुट्ठा होया हूँ दुनिया भजती है। सो ये कोई फिल्म का डायलॉग नहीं है, ये सारी दुनिया का ही डायलॉग है, मतलब हर आम बंदे की कहानी। मैनू तलवार चलानी बहुत वधिया आती है, स्वॉर्ड फाइटिंग बहुत घेंट आती है, ये सारी चीज़ें तुम ऑलरेडी पहले आउंदियां सी या फिर तुम पता कि तुम एक्टर बनना इस लाइन च जाना कि यार मैं जरूरी नहीं? नहीं नहीं, मैनू ना यार चीज़ा सीखने का बड़ा शौक सी, तो मैं चीज़ा सीखता सी, वह परमात्मा की मेहर ना सारिया चीज़ा कनैक्ट हो कि सारिया चीज़ा टीवी पर आने मतलब काम आदि ने, पर उदो इदा पता हों यार अजय देवगन मोटरसाइकिल से खड़ा होकर आता, आप जो एक्टर बनना ना तो ऐ खड़े होकर आना जरूरी है। साउथ के फिल्म लैके भी इदा नहीं उदा है ना, आप टक्कर ले रहे हैं या ये वो फलाना, पर पंजाबी इंडस्ट्री के अलग अलग सिनेमा होने करके मतलब अलग अलग इंडस्ट्री बन करके तो नहीं लगता जो डेट्स कलैश होंगे ने तो दो फिल्म ने दोनों घाटा होंगे बिजनेस लिए उदा भी? मेरा पॉइंट ऑफ व्यू तो यार सीधा ही है ना, मैं अगे भी 2-3 इंटरव्यू में कहता मुड़ के कह देंगे लोग कहते तेरा ना डायरी लिख लिया उन्होंने तेरे ना काम नहीं कर देना किसी हूँ। सो मैं तुम्हें दस्या 2 तरीके ने, जां तां आपां चुप करके जी जी करके काम कढ़ के गां जाइए, उदां दा मैं हैगा नहीं यार, मैं बड़ा ज़्यादा मेहनत करी है, मैं बहुत ज़्यादा धक्के खाधे आ, जदों रब पुठी बाजी लवाउंदा ना फिर नहीं फिर भज्जिया नहीं जांदा इन्ना किसे कोल भी। सो भरोसा आपदे आप ते रखो, आपदे काम ते रखो, काम च इन्नी मेहनत करो, इन्नी मेहनत करो कि वो दिखे। सत श्री अकाल, बॉली हॉली बाबा देख रहे हो तुसी, ते फिल्म 2 जून नूं रिलीज़ होने जा रही है जी मैडल। मैडल बड़ा चर्चा का विषय बनया हुआ है क्योंकि 65 फिट का जिहड़ा कट आउट है रिलीज़ होया, होर भी चर्चा च हो गई है, तो साढ़े नाल जय रंधावा होरी ने उन्हां नाल गलबात करांगे फिल्म के रिलेटेड बहुत सारिया गल्लां। भाई स्वागत है बॉली हॉली बाबा। सत श्री अकाल वीरे, किवें हो तुसी? हाँ जी कैंट कृपा। सब तो पहले किमें चल रही प्रमोशन? बहुत वधिया, तुसी दसो। बहुत चंगा, कल ही जो परसों कट आउट किया उसने तो बहुत सोहना लगे, मैं लगता इंडस्ट्री पहली बार होया क्योंकि नहीं बॉलीवुड च होंगे ज्यादातर का। हाँ मतलब ये प्रोड्यूसर की नवी कोशिश आ, सो वधिया लग्या कि उन्होंने इनिशिएटिव स्टैप लिया है ना, सो गुड सी। अच्छी गया एक्सपीरियंस, वधिया रहा सारा, ओके बूट रहा। हाँ जी हाँ जी, बहुत वधिया कृपा बाबे की, बाबे की कृपा होनी चाहिए है बस, बाकी ठीक है काम। अच्छा भाई सब तो पहला सवाल कि एक ना फिल्म के बहुत सारी चीज़ा देखने मिली ने वक् वक् ट्रेलर के भी है ना, तो गाने भी आ रहे हैं फिल्म के, कि समा लग गया फिल्म में शूट होंगे होंगे क्योंकि फिल्म के 2 लुक्स दिखाई दे रही ने जय रंधावा दी? मेरे टोटल मैं लगता है फिल्म ना साड़ी शूट हुई है 40 दिन च, बट 10 दिन का मेरे सट लग गई है ना कूनी तो घोड़े तो डिगण करके, तो वह 10 दिन ब्रेक पई। ਘੋੜੇ ਦਾ ਐਕਸਪੀਰੀਅੰਸ ਵੀ ਮਤਲਬ ਇਸ ਫਿਲਮ ਦੇ ਵਿੱਚ ਹੋ ਗਿਆ ਤੁਹਾਨੂੰ, ਸਟੰਟ ਵਗੈਰਾ ਘੋੜੇ ਨਾਲ ਵੀ ਅਸਲੀ ਕੀਤੇ ਫਿਰ? ਨਹੀਂ ਨਹੀਂ ਇੱਦਾਂ ਨਹੀਂ ਸੀਗਾ, ਉਹ ਤੁਸੀਂ ਵੀਡੀਓ ਦੇਖਿਓ, ਉਹ ਜਦੋਂ ਘੋੜਾ ਚਲਾਉਂਦਾ ਆ ਘੋੜਾ ਚਲਾਉਣਾ ਸੜਕ 'ਤੇ, ਅਤੇ ਉਹ ਇੱਕ ਗੱਡੀ ਵਾਲਾ ਹੌਰਨ ਮਾਰ ਦਿੰਦਾ ਘੋੜਾ ਡਰ ਕੇ,
ਤੇ ਥੱਲੇ ਸੁੱਟ ਦਿੰਦਾ ਤੇ ਜਦੋਂ ਸੜਕ ਤੇ ਡਿੱਗਦਾ ਆ ਤਾਂ ਫਿਰ ਉਹ ਮਤਲਬ ਉਹ ਐਕਸਪੀਰੀਅੰਸ ਤਾਂ ਕੀ ਕਹਿ ਸਕਦੇ ਆ ਇੱਕ ਸਾਡੀ ਕੋਸ਼ਿਸ਼ ਸੀ ਸੀਗੀ ਕਿ ਉੱਥੇ ਉਹ ਵਾਲੀ ਚੀਜ਼ ਉੱਦਾਂ ਹੀ ਪਰਫੋਰਮ ਕੀਤੀ ਜਾਵੇ ਤੇ ਰੀਅਲੀ ਮੈਂ ਖੁਦ ਹੀ ਕਰਾਂ ਕਿਉਂਕਿ ਉਹ ਬਾਅਦ 'ਚ ਵੀ ਐਫੈਕਟਸ ਕਰਦੇ ਰਹਿੰਦੇ ਨੇ ਸ਼ਕਲ ਬਦਲਦੀ ਆ ਉਹ 'ਚ ਮੈਨੂੰ ਐਂ ਲੱਗਦਾ ਕੁਆਲਿਟੀ ਜੀ ਮਰਦੀ ਆ ਜੇ ਚੀਜ਼ ਆਪਾਂ ਆਪ ਕਰ ਸਕਦੇ ਤਾਂ ਆਪ ਹੀ ਕਰਨੀ ਚਾਹੀਦੀ ਬਈ ਜੇ ਗੱਲ ਕਰੀਏ ਇੰਡਸਟਰੀ 'ਚ ਬਹੁਤ ਸਾਰੇ ਇੱਦਾਂ ਦੇ ਐਕਟਰ ਨੇ ਜਿਨ੍ਹਾਂ ਦਾ ਔਰਾ ਆਪਣਾ ਅਲੱਗ ਹੈ ਜਾਂ ਕਹਿ ਦਈਏ ਵੀ ਇੱਕ ਅਲੱਗ ਹੀ ਇੰਡਸਟਰੀ ਹੈ ਇੱਕ ਇੰਡਸਟਰੀ ਅਲੱਗ ਇੱਕ ਅਲੱਗ ਇੱਕ ਅਲੱਗ ਵੱਖ ਵੱਖਰੀਆਂ ਇੰਡਸਟਰੀਆਂ ਹੋ ਗਈਆਂ ਨੇ ਜੈ ਰੰਧਾਵਾ ਜਦੋਂ ਪਿੱਛੇ ਮੁੜ ਕੇ ਦੇਖਦਾ ਕੋਈ ਪਲੱਸ ਪੁਆਇੰਟ ਜਾਂ ਵੀਕ ਪੁਆਇੰਟ ਕੀ ਜੈ ਰੰਧਾਵਾ ਨੂੰ ਦਿਸਦਾ ਅਤੇ ਅੱਜ ਕੀ ਫੀਲ ਕਰਦਾ ਵੀਰੇ ਮੈਨੂੰ ਇੱਦਾਂ ਲੱਗਦਾ ਕਿ ਪਿੱਛੇ ਮੁੜ ਕੇ ਦੇਖ ਕੇ ਦੇਖਣਾ ਨਹੀਂ ਚਾਹੀਦਾ ਪਹਿਲਾਂ ਤਾਂ ਪਰ ਮੈਨੂੰ ਇਹ ਲੱਗਦਾ ਕਿ ਜਿੰਨੀ ਮੈਂ ਮਿਹਨਤ ਕੀਤੀ ਆ ਯਾਰ ਜਿੰਨੀ ਵੀ ਸਟਰਗਲ ਕੀਤੀ ਆ ਉਹ ਜੇ ਮੈਂ ਨਹੀਂ ਕਰਦਾ ਤਾਂ ਸ਼ਾਇਦ ਮੈਂ ਚੀਜ਼ਾਂ ਸਿੱਖ ਨਹੀਂ ਪਾਉਂਦਾ ਜਿਹੜੀਆਂ ਮੈਂ ਸਿੱਖੀਆਂ ਹੋਈਆਂ ਨੇ ਜਾਂ ਜਿਹੜੀਆਂ ਚੀਜ਼ਾਂ ਮੈਨੂੰ ਸਿਖਾਤੀਆਂ ਸਮੇਂ ਨੇ ਸੋ ਮੈਂ ਪਿੱਛੇ ਮੁੜ ਕੇ ਅਤੇ ਬਸ ਆਪ ਸ਼ੁਕਰ ਕਰਦਾ ਪਰਮਾਤਮਾ ਦਾ ਕਿ ਮੈਂ ਜਿਹੜੀਆਂ ਵੀ ਜਗ੍ਹਾ 'ਚੋਂ ਲੰਘਿਆ ਜੋ ਵੀ ਹੋਇਆ ਉਹ ਸਭ ਵਧੀਆ ਹੀ ਸੀ ਬੰਦਾ ਸਿੱਖਦਾ ਹੀ ਆ ਸਾਰੀਆਂ ਚੀਜ਼ਾਂ 'ਚੋਂ ਮਤਲਬ ਜਦੋਂ ਜਦੋਂ ਬੰਦਾ ਲੰਘਦਾ ਤਾਂ ਕੋਈ ਨਾ ਕੋਈ ਐਕਸਪੀਰੀਅੰਸ ਨਵਾਂ ਮਿਲਦਾ ਹਾਂ ਹਾਂ ਤੁਸੀਂ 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 ਲੰਬੇ ਚੱਲਣਾ ਹੁੰਦਾ ਨਾ ਜਦੋਂ ਤਾਂ ਫਿਰ ਪਰਮਾਤਮਾ ਤੁਹਾਨੂੰ ਉਹਨਾਂ ਰਾਹਾਂ 'ਚੋਂ ਕੱਢਦਾ ਆ ਜਿਹੜੇ ਰਾਹ ਤੁਹਾਨੂੰ ਅੱਗੇ ਜਾ ਕੇ ਮਿਲਣੇ ਹੁੰਦੇ ਉਹ ਪਹਿਲਾਂ ਹੀ ਕੱਢ ਦਿੰਦਾ ਸੋ ਜਦੋਂ ਤੁਹਾਨੂੰ ਪਹਿਲਾਂ ਹੀ ਉਹ ਰਾਹ 'ਚੋਂ ਨਿਕਲਦੇ ਆ ਤੁਸੀਂ ਫਿਰ ਜੇ ਤੁਸੀਂ ਅੱਗੇ ਜਾਂਦੇ ਫਿਰ ਤੁਹਾਨੂੰ ਕਿਸੇ ਦਾ ਡਰ ਨਹੀਂ ਰਹਿੰਦਾ ਅੱਛਾ ਇੱਕ ਨਾ ਤੁਹਾਨੂੰ ਇਹ ਸਵਾਲ ਕਾਫੀ ਵਾਰ ਹੋਇਆ ਹੋਊਗਾ ਮੇਰੇ ਹਿਸਾਬ ਨਾਲ ਹੈ ਨਾ ਤਾਂ ਮੈਂ ਸੋਚਿਆ ਸ਼ਾਇਦ ਮੈਂ ਵੀ ਪੁੱਛ ਕੇ ਦੇਖਾਂ ਕਿ ਜਦੋਂ ਫੇਸ ਟੂ ਫੇਸ ਮਿਲਦੇ ਆ ਤਾਂ ਬਹੁਤ ਵੱਖਰੀਆਂ ਚੀਜ਼ਾਂ ਮਿਲਦੀਆਂ ਤੁਸੀਂ ਖੁਦ ਵੀ ਐਂਕਰ ਰਹੇ ਹੋ ਇੰਡਸਟਰੀ ਦਿਖਾਵਾ ਕਿੰਨਾ ਕੁ ਦੇਖਣ ਨੂੰ ਮਿਲਦਾ ਅਤੇ ਕਿੰਨਾ ਕੁ ਦਿਖਾਵਾ ਇੰਡਸਟਰੀ ਕਰਦੀ ਹੈ ਵੀਰੇ ਦਿਖਾਵਾ ਤਾਂ ਦੇਖੋ ਮੈਨੂੰ ਕਿਹਾ ਗਿਆ ਕਿਸੇ ਬਾਰੇ ਗਲਤ ਨਹੀਂ ਬੋਲਣਾ ਮੈਂ ਚੇਤਾ ਕਰਦਾ ਆਪਦੇ ਆਪ ਨੂੰ ਫਿਰ ਮੈਂ ਬੋਲ ਦਿੰਦਾ ਹਾਂ ਹੈ ਨਾ ਅਤੇ ਮੈਨੂੰ ਇੱਦਾਂ ਨਕਲੀ ਜਿਹਾ ਬਣ ਕੇ ਰਹਿਣਾ ਨਹੀਂ ਆਉਂਦਾ ਮੇਰੇ ਦਿਲ 'ਚ ਗੱਲ ਆਉਂਦੀ ਮੈਂ ਕਹਿ ਦਿੰਦਾ ਉਹ ਕਈਆਂ ਨੂੰ ਬੁਰੀ ਲੱਗ ਜਾਂਦੀ ਹੈ ਬਾਅਦ 'ਚੋਂ ਕਹਿ ਦਿੰਦੇ ਨੇ ਕਿ ਮੈਂ ਇਕੱਲਾ ਨਹੀਂ ਨਾ ਫਿਲਮ 'ਚ 150 ਜਾਣੇ ਹੋਰ ਨੇ ਉਹ ਕਹਿੰਦੇ ਤੇਰੇ ਕਰਕੇ ਸਾਡਾ ਨੁਕਸਾਨ ਕਰਦੇ ਨੇ ਬਾਅਦ 'ਚ ਸੋ ਇੱਦਾਂ ਕਹਿ ਦਿੰਦੇ ਨੇ ਦਿਖਾਵਾ ਤੁਹਾਨੂੰ ਪਤਾ ਹੀ ਹੈ ਕਰਦੇ ਹੀ ਨੇ ਲੋਕ ਦਿਖਾਵੇ ਤੋਂ ਬਿਨਾਂ ਤਾਂ ਚੱਲਦਾ ਨਹੀਂ ਕੰਮ ਪਤਾ ਨਹੀਂ ਕਿਉਂ ਕਰਦੇ ਨੇ ਅਸਲੀਅਤ 'ਚ ਜੇ ਬੰਦੇ ਦੀ ਅਸਲੀਅਤ ਲੋਕਾਂ ਨੂੰ ਪਤਾ ਲੱਗੇ ਸਗੋਂ ਜ਼ਿਆਦਾ ਵਧੀਆ ਲੱਗੂਗਾ ਫਰਕ ਪਤਾ ਨਹੀਂ ਕਿਉਂ ਕਰਦੇ ਯਾਰ ਅੱਛਾ ਇੱਕ ਚੋਬਰ ਦਾ ਨਾ ਲਾਸਟ ਇੱਕ ਡਾਇਲੋਗ ਹੈ ਲਾਤਰੀ ਇਮਾਨਦਾਰੀ ਦਾ ਮੈਡਲ ਹਾਂ ਉਹ ਮੈਡਲ ਅਨਾਊਂਸ ਕਰਨੀ ਸੀ ਮੈਡਲ ਅੱਛਾ ਇਹ ਉਹਦੇ ਵਿੱਚ ਅਨਾਊਂਸ ਹੋਈ ਹੈ ਹਾਂਜੀ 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 ਤੁਸੀਂ ਉਹ ਸ਼ੂਟਰ 'ਚ ਵੀ ਇੱਕ ਚੋਬਰ ਦੀ ਗੱਲ ਹੈਗੀ ਆ ਇੱਕ ਡਾਇਲੋਗ 'ਚ ਬੋਲੀ ਹੋਈ ਆ ਚੋਬਰ ਇਹਨਾਂ ਮੈਂ ਜਦੋਂ ਦੇਖਿਆ ਤਾਂ ਮੇਰੇ ਕੈਮਰਾਮੈਨ ਨੇ ਵੀ ਚੀਜ਼ ਨੋਟਿਸ ਕੀਤੀ ਉਹਨੇ ਵੀ ਦੱਸਿਆ ਸੀ ਮੈਨੂੰ ਕਹਿੰਦਾ ਭਾਜੀ ਇਹ ਚੀਜ਼ ਕਹਿੰਦਾ ਵੀ ਬੋਲੀ ਹੋਈ ਹੈ ਕਹਿੰਦਾ ਭਾਜੀ ਨੂੰ ਪੁੱਛ ਕੇ ਆਇਆ ਇਸ ਫਿਲਮ 'ਚ ਅਗਲੀ ਫਿਲਮ ਦਾ ਨਾਮ ਆ ਓਕੇ ਮਤਲਬ ਸਾਰੀ ਫਿਲਮ ਧਿਆਨ ਨਾਲ ਦੇਖੀਏ ਹਾਂਜੀ ਹਾਂਜੀ ਅਗਲੀਆਂ ਫਿਲਮਾਂ ਵਾਲੇ ਤੁਹਾਡੀਆਂ ਫਿਲਮ ਜਿਹੜੀਆਂ ਆਹ ਫਿਲਮਾਂ ਤੁਹਾਡੀਆਂ ਚੱਲਦੀਆਂ ਹੁੰਦੀਆਂ ਨੇ ਪ੍ਰੈਜੈਂਟ 'ਚ ਤਾਂ ਉਸ ਦੇ ਅੱਗੇ ਹਾਂਜੀ ਮੇਰੀ ਕੋਸ਼ਿਸ਼ ਹੁੰਦੀ ਹੈ ਕੋਸ਼ਿਸ਼ ਹੁੰਦੀ ਹਾਂ ਕਨੈਕਸ਼ਨ ਰਿਹਾ ਕਨੈਕਸ਼ਨ ਰਵੇ ਸੋ ਮੈਂ ਸੋਚ ਸਮਝ ਕੇ ਚੀਜ਼ਾਂ ਕਰਨ ਦੀ ਕੋਸ਼ਿਸ਼ ਕਰਦਾ ਕਿਉਂਕਿ ਮੈਂ ਇਕੱਲਾ ਨਹੀਂ ਕਹਿੰਦਾ ਸਾਰੀ ਟੀਮ ਕਰਦੀ ਆ ਸੋ ਕਈ ਵਾਰੀ ਉਹ ਪੂਰੀਆਂ ਹੁੰਦੀਆਂ ਕਈ ਵਾਰੀ ਨਹੀਂ ਹੁੰਦੀਆਂ ਪਰ ਮੇਰੀ ਕੋਸ਼ਿਸ਼ ਇਹ ਹੁੰਦੀ ਕਿ ਪਿਛਲੀ ਫਿਲਮ ਦੇ ਵਿੱਚ ਅਗਲੀ ਫਿਲਮ ਦਾ ਨਾਮ ਦੱਸਿਆ ਜਾਵੇ ਬਿਲਕੁਲ ਕਿਆ ਬਾਤ ਹੈ ਐਤਕੀ ਫਿਲਮ 'ਚ ਮੈਂ ਤਾਂ ਜ਼ਰੂਰ ਗੌਰਨਾ ਦੇਖੂੰਗੀ ਤੁਹਾਨੂੰ ਟ੍ਰੇਲਰ ਦੇਖਿਆ ਤੁਸੀਂ ਕਿਵੇਂ ਲੱਗਿਆ ਤੁਹਾਨੂੰ ਸੋਹਣਾ ਲੱਗਿਆ ਟ੍ਰੇਲਰ ਉਸੇ ਦਿਨ ਆਪਾਂ ਤਾਂ ਇਕੱਠੇ ਸੀਗੇ ਅਤੇ ਕੁਦਰਤੀ ਕੋਈ ਪ੍ਰੋਬਲਮ ਦੇ ਕਾਰਨ ਟ੍ਰੇਲਰ ਮੈਂ ਤਾਂ ਕੁਦਰਤੀ ਉੱਥੇ ਹੀ ਦੇਖ ਲਿਆ ਸੀ ਅੱਛਾ ਉੱਥੇ ਦੇਖਿਆ ਸੀ ਵਧੀਆ ਹਾਂ ਵਧੀਆ ਰਿਵਿਊਜ਼ ਆ ਰਹੇ ਨੇ ਸੋ ਪਰਮਾਤਮਾ ਮਿਹਰ ਕਰੇ ਸਾਰੇ ਜਣੇ 2 ਜੂਨ ਨੂੰ ਜ਼ਰੂਰ ਦੇਖ ਕੇ ਆਵੇ ਅਕਲ ਅਸਲ ਬਈ ਮੈਂ ਤੁਹਾਨੂੰ ਇੱਕ ਚੀਜ਼ ਕਹੂੰਗਾ ਪਤਾ ਨਹੀਂ ਤੁਸੀਂ ਕੀ ਸਮਝੋਗੇ ਪਰ ਤੁਹਾਡੀ ਨਾ ਕੁਛ ਕੁ ਡਾਇਲੋਗ ਹੁੰਦੇ ਨੇ ਜਿਹਦੇ ਕਰਕੇ ਲੋਕ ਜ਼ਿਆਦਾ ਚੀਜ਼ਾਂ ਨੂੰ ਦੇਖਦੇ ਨੇ ਜਿਵੇਂ ਕਿ ਕੁੱਤੇ ਬੰਦੇ ਦੀ ਨਸਲ ਹੈ ਨਾ ਉਹ ਚੀਜ਼ਾਂ ਚੰਗੇ ਕੁੱਤੇ ਦੀ ਨਸਲ ਹਾਂ ਚੰਗੇ ਕੁੱਤੇ ਦੀ ਨਸਲ ਤੋਂ ਅਤੇ ਕੁੱਤੇ ਬੰਦੇ ਦੀ ਸ਼ਕਲ ਤੋਂ ਮੈਂ ਦੇਖ ਕੇ ਅੰਦਾਜ਼ਾ ਲਾ ਲੈਂਦਾ ਕਿ ਕਿੱਥੇ ਤੱਕ ਜਾਊਗਾ ਸੋ ਇਹ ਗੱਲਾਂ ਨਾ ਇਹ ਬੇਸਿਕਲੀ ਇਹ ਡਾਇਲੋਗਸ ਨੇਗੇ ਇਹ ਗੱਲਾਂ ਨੇ ਗੱਲਾਂ ਕਿੱਥੋਂ ਆਉਂਦੀਆਂ ਨੇ ਗੱਲਾਂ ਆਉਂਦੀਆਂ ਜਦੋਂ ਤੁਸੀਂ ਸਿਆਣੇ ਬੰਦਿਆਂ ਦੇ ਨਾਲ ਜਾਂ ਆਪਣੇ ਬਜ਼ੁਰਗਾਂ ਨਾਲ ਬੈਠੇ ਹੁੰਦੇ ਉਹਨਾਂ ਦੀਆਂ ਗੱਲਾਂ ਸੁਣਦੇ ਆ ਤੁਹਾਨੂੰ ਉਹ ਜਦੋਂ ਗੱਲ ਸੁਣਾਉਂਦੇ ਨੇ ਨਾ ਉਹਨਾਂ ਦੇ ਗੱਲ ਕਹਿਣ ਦਾ ਤਰੀਕਾ ਢੰਗ ਬਹੁਤ ਘੈਂਟ ਹੁੰਦਾ ਸੋ ਮੇਰੀ ਮੈਨੂੰ ਇਹ ਲੱਗਦਾ ਹੁੰਦਾ ਕਿ ਜੇ ਕਿਤੇ ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀਗਾ ਕਿ ਐਕਟਿੰਗ ਤੇ ਆਹ ਕੁਛ ਹੈ ਨਹੀਂ ਤਾਂ ਆਪਣੇ ਬਜ਼ੁਰਗ ਹੁੰਦੇ ਤੇ ਉਹਨੂੰ ਤੇ ਵਾਵਾ ਉੱਤੇ ਕੰਮ ਬੈਠਾ ਹੋਣਾ ਗੱਡੀ 'ਚ ਡਾਇਲੋਗ ਡਿਲੀਵਰੀ ਚੈੱਕ ਰੱਖੀ ਤੁਸੀਂ ਯਸ ਇੱਕ ਡਿਲੀਵਰੀ ਮੈਨੂੰ ਨਹੀਂ ਇੰਨਾ ਮੈਂ ਐਵੇਂ ਸੱਚੀ ਤੁਹਾਨੂੰ ਆਪਣੇ ਦਿਲ ਦੀ ਗੱਲ ਦੱਸਾਂ ਮੈਨੂੰ ਇਹਦਾ ਕੋਈ ਹਿਸਾਬ ਨਹੀਂ ਆਉਂਦਾ ਮੈਨੂੰ ਇੰਨਾ ਜ਼ਰੂਰ ਪਤਾ ਕਿ ਗੱਲ ਜਦੋਂ ਅਗਲੇ ਬੰਦੇ ਨੂੰ ਕਹਿਣੀ ਹੈ ਤਾਂ ਉਹ ਗੱਲ ਗੱਲ ਹੀ ਲੱਗੇ ਉਹ ਐਂ ਨਾ ਲੱਗੇ ਕਿ ਤੁਸੀਂ ਕੋਈ ਗੱਲ ਜਚਾ ਕੇ ਜਾਂ ਜਚਾ ਕੇ ਸੋਰੀ ਤੁਸੀਂ ਕੋਈ ਗੱਲ ਬਣਾ ਕੇ ਬੋਲ ਰਹੇ ਆ ਸੋ ਗੱਲ ਕਹੋ ਗੱਲ 'ਚ ਗੱਲ ਫਿਰ ਲੋਕ ਤਾਂ ਹੀ ਕਨੈਕਟ ਕਰਦੇ ਆ ਜਿੱਦਾਂ ਇਹਦੇ 'ਚ ਉਹ ਕਹਿੰਦਾ ਜਦੋਂ ਮੈਂ ਸਿੱਧਾ ਸੀ ਉਦੋਂ ਮੈਂ ਭੱਜਦਾ ਸੀ ਜਦੋਂ ਮੈਂ ਇਹ ਡਾਇਲੋਗ ਮੇਰੇ ਚੇਤੇ ਨਹੀਂ ਸੀ ਯਾਰ ਮੈਂ ਉਹਦੇ ਬੋਲਿਆ ਸੀ ਕਿੱਦਾਂ ਜਦੋਂ ਮੈਂ ਸਿੱਧਾ ਸੀ ਉਦੋਂ ਮੈਂ ਭੱਜਦਾ ਸੀ ਜਦੋਂ ਮੈਂ ਪੁੱਠਾ ਹੋਇਆ ਹੁਣ ਦੁਨੀਆ ਭੱਜਦੀ ਆ ਸੋ ਇਹ ਕੋਈ ਫਿਲਮ ਦਾ ਡਾਇਲੋਗ ਨਹੀਂ ਆ ਇਹ ਸਾਰੀ ਦੁਨੀਆ ਦਾ ਹੀ ਡਾਇਲੋਗ ਆ ਮਤਲਬ ਹਰ ਆਮ ਬੰਦੇ ਦੀ ਕਹਾਣੀ ਅੱਛਾ ਬਈ ਤੁਸੀਂ ਆਪਣੇ ਕੰਮ ਨੂੰ ਲੈ ਕੇ ਬੜੇ ਡੈਡੀਕੇਟਡ ਹੋ ਨਾ ਬੜੀ ਮਿਹਨਤ ਵੀ ਕਰਦੇ ਹੋ ਕਿਉਂਕਿ ਬਹੁਤ ਸਾਰੀ
ਬੜੀਆਂ ਸਿੱਖੀਆਂ ਹੋਈਆਂ ਨੇ ਮੈਂ ਹਾਲੇ ਚੀਜ਼ਾਂ। ਮੈਨੂੰ ਤਲਵਾਰ ਚਲਾਉਣੀ ਬਹੁਤ ਵਧੀਆ ਆਉਂਦੀ ਆ, ਸਵਾਰਡ ਫਾਈਟਿੰਗ ਬਹੁਤ ਘੈਂਟ ਆਉਂਦੀ ਆ, ਮਤਲਬ ਮੈਨੂੰ ਲੱਗਦਾ ਘੈਂਟ ਆਉਂਦੀ ਆ, ਆਪਦੀ ਤਾਰੀਫ ਆਪ ਹੀ ਕਰੀ ਹੈ ਨਾ, ਪਰ ਉਹ ਹਲੇ ਆਈ ਨਹੀਂ ਗੀ ਜਦੋਂ ਤੱਕ ਲੋਕਾਂ ਦੇ ਸਾਹਮਣੇ ਉਹ ਚੀਜ਼ ਆਉਂਦੀ ਨਹੀਂ ਗੀ। ਸੋ ਪਰ ਮੈਨੂੰ ਉਹਦੇ 'ਚ ਕੋਨਫੀਡੈਂਸ ਆ ਕਿ ਜਿੱਦਣ ਉਹ ਕਰੂੰਗਾ ਉਹ ਬਹੁਤ ਵਧੀਆ ਕਰੂੰਗਾ ਮੈਂ। ਸਟਿੱਕ ਫਾਈਟਿੰਗ ਵੀ ਬੜੀ ਵਧੀਆ ਆਉਂਦੀ, ਗੱਤਕਾ ਨਹੀਂ ਹੁੰਦਾ ਗੱਤਕਾ, ਹਾਂ ਉਹ ਬਹੁਤ ਵਧੀਆ ਖੇਡ ਲੈਂਦਾ। ਅੱਛਾ ਬਈ ਮੈਂ ਨਾ ਸਵਾਲ ਲਿਖੇ ਸੀਗੇ ਪਰ ਇਹ ਸਵਾਲ ਤੋਂ ਬਾਹਰ ਬਾਕੀ ਗੱਲ ਹੈ ਨਾ, ਇੱਕ ਸਬਜੈਕਟ ਦੇ ਵਿੱਚੋਂ ਅਤੇ ਸਾਰੀਆਂ ਚੀਜ਼ਾਂ ਤੁਹਾਨੂੰ ਆਲਰੇਡੀ ਪਹਿਲਾਂ ਆਉਂਦੀਆਂ ਸੀ ਜਾਂ ਫਿਰ ਤੁਹਾਨੂੰ ਪਤਾ ਸੀ ਕਿ ਤੁਸੀਂ ਐਕਟਰ ਬਣਨਾ ਇਸ ਲਾਈਨ 'ਚ ਜਾਣਾ ਕਿ ਯਾਰ ਮੈਨੂੰ ਜ਼ਰੂਰੀ ਨਹੀਂ? ਨਹੀਂ ਨਹੀਂ, ਮੈਨੂੰ ਨਾ ਯਾਰ ਚੀਜ਼ਾਂ ਸਿੱਖਣ ਦਾ ਬੜਾ ਸ਼ੌਂਕ ਸੀ ਅਤੇ ਮੈਂ ਚੀਜ਼ਾਂ ਸਿੱਖਦਾ ਸੀ, ਉਹ ਪਰਮਾਤਮਾ ਦੀ ਮਿਹਰ ਨਾਲ ਸਾਰੀਆਂ ਚੀਜ਼ਾਂ ਕਨੈਕਟ ਹੋਈਆਂ ਕਿ ਉਹ ਸਾਰੀਆਂ ਚੀਜ਼ਾਂ ਟੀ ਵੀ 'ਤੇ ਆਉਣ 'ਚ ਮਤਲਬ ਕੰਮ ਆਉਂਦੀਆਂ ਨੇ। ਜਦੋਂ ਪਹਿਲਾਂ ਮੈਂ ਸਟੰਟ ਸਿੱਖੇ ਉਦੋਂ ਥੋੜ੍ਹੀ ਪਤਾ ਸੀ ਕਿ ਕੀ ਕਰਨਾ ਆਪਾਂ ਕੀ, ਪਰ ਉਦੋਂ ਇੱਦਾਂ ਪਤਾ ਹੁੰਦਾ ਸੀ ਕਿ ਯਾਰ ਅਜੇ ਦੇਵਗਨ ਮੋਟਰਸਾਈਕਲ 'ਤੇ ਖੜਾ ਹੋ ਕੇ ਆਉਂਦਾ, ਆਪਾਂ ਜਦੋਂ ਐਕਟਰ ਬਣਨਾ ਨਾ ਅਤੇ ਐਂ ਖੜੇ ਹੋ ਕੇ ਆਉਣਾ ਜ਼ਰੂਰੀ ਹੈ। ਸੋ ਉਹ ਇਸ ਕਰਕੇ ਸਿੱਖ ਲਿਆ, ਫਿਰ ਕਰਾਟੇ ਸਿੱਖ ਲਏ, ਉਹ ਵੀ ਫਿਲਮਾਂ 'ਚ ਦੇਖ ਕੇ ਯਾਰ ਮੁੱਕੇ ਮਾਰਨੇ ਹੋਣੇ ਚਾਹੀਦੇ ਆ, ਉਹ ਇੱਦਾਂ ਇੱਕ ਸਟੈਪ ਬਾਏ ਸਟੈਪ ਚੀਜ਼ਾਂ ਸਿੱਖਦੇ ਗਏ, ਉਹ ਹੌਲੀ ਹੌਲੀ ਕਰਕੇ। ਕਿੰਨੇ ਚਿਰ ਤਾਂ ਹੋ ਗਿਆ ਵੀਰੇ ਧੱਕੇ ਖਾਂਦੇ? 12 ਸਾਲ ਤਾਂ ਹੋ ਗਏ, ਹੁਣ ਉਹ 12 ਸਾਲਾਂ 'ਚ ਇੰਨਾ ਕੁਝ ਸਿੱਖ ਲਿਆ, ਹਾਲੇ ਤੋਂ ਦਿਖਾਉਣ ਦਾ ਟਾਈਮ ਮੌਕਾ ਹੀ ਨਹੀਂ ਆਇਆ ਆਪਣੇ ਕੋਲ। ਹਰ ਚੀਜ਼ ਵੈਸੇ ਐਕਟਰ ਨੂੰ ਆਉਣੀ ਚਾਹੀਦੀ ਕਿਉਂਕਿ ਆਪਣੇ ਮੈਨੂੰ ਲੱਗਦਾ ਬਾਲੀਵੁੱਡ 'ਚ ਹਰ ਇੱਕ ਬੰਦਾ ਹਰ ਇੱਕ ਚੀਜ਼ ਸਿੱਖਦਾ ਇੱਕ ਵਾਰ, ਮਤਲਬ ਜ਼ਰੂਰੀ ਨਹੀਂ ਐਕਟਰ ਨੂੰ, ਇੱਕ ਆਮ ਬੰਦੇ ਨੂੰ ਵੀ ਆਉਣੀ ਚਾਹੀਦੀ ਯਾਰ ਜ਼ਿੰਦਗੀ ਇੱਕ ਹੀ ਆ ਤੁਹਾਡੇ ਕੋਲ, ਤੁਸੀਂ ਉਹ ਜ਼ਿੰਦਗੀ ਕਿਸੇ ਦਫ਼ਤਰ 'ਚ ਕੋਈ ਕੰਮ ਕਰਦੇ, ਇੱਕ ਹੀ ਕੰਮ ਕਰਦੇ ਨਹੀਂ ਕੱਢਣੀ ਚਾਹੀਦੀ ਤੁਹਾਨੂੰ, ਤੁਹਾਨੂੰ ਚੀਜ਼ਾਂ ਸਿੱਖਣੀਆਂ ਚਾਹੀਦੀਆਂ ਲਾਈਫ ਨੂੰ, ਆਪਣੇ ਆਪ ਦੇ ਨਾਲ ਐਕਸਪੈਰੀਮੈਂਟ ਕਰਨਾ ਚਾਹੀਦਾ, ਆਪਣੇ ਲਈ ਸਿੱਖੋ ਕਿਸੇ ਨੂੰ ਦਿਖਾਉਣ ਲਈ ਨਹੀਂ, ਉਹ ਪਰਮਾਤਮਾ ਦੀ ਮਿਹਰ ਹੋਈ ਤੁਹਾਡੇ ਕੰਮ ਆਜੂਗੀ, ਨਹੀਂ ਕੰਮ ਆਊ ਤੁਸੀਂ ਆਪ ਤਾਂ ਸਿੱਖੀ ਹੋਈ ਕਿਸੇ ਨੂੰ ਦੱਸਣ ਜੋਗੇ ਹੋ ਜਾਓਗੇ। ਬਿਲਕੁਲ। ਅੱਛਾ ਬਈ ਪਹਿਲੀ ਕਮਾਈ ਤੁਹਾਡੀ ਕਿੰਨੀ ਸੀ? 200 ਰੁਪਈਆ ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਸ਼ੋਅ ਕੀਤਾ ਸੀ, ਸਟੰਟ ਸ਼ੋਅ, 200 ਰੁਪਈਆ ਤੇਲ ਦਾ ਮਿਲਿਆ ਸੀ, ਪੈਟਰੋਲ ਦਾ ਕਿ ਤੇਲ ਪਵਾ ਕੇ ਆਇਆ, ਕਪੂਰਥਲੇ ਆਇਆ ਸੀ ਮੈਂ, ਤਾਂ ਉਹਨਾਂ 200 ਰੁਪਈਆ ਦਿੱਤਾ ਸੀ ਤੇਲ ਦਾ। ਕਿਸੇ ਫਿਲਮ ਲਈ ਕੀਤਾ ਸੀ? ਨਹੀਂ ਸਟੰਟ ਸ਼ੋਅ ਸੀਗਾ, ਉਦਾਂ ਹੀ ਸਾਨੂੰ ਉਦਾਂ ਹੀ ਸਟੰਟ ਕਰਨ ਦਾ ਬੁਲਾ ਲੈਂਦੇ ਹੁੰਦੇ ਨਾ, ਕਾਲਜਾਂ ਵਾਲੇ ਬੁਲਾਉਂਦੇ ਹੁੰਦੇ ਆ ਜਿਹੜੇ ਕਾਲਜ 'ਚ ਪੜ੍ਹਦੇ ਆ, ਉਹਨਾਂ ਬੱਚਿਆਂ ਨੂੰ ਪਤਾ ਹੋਊਗਾ ਕਿ ਸਟੰਟ ਕਰਨ ਲਈ ਕਿਸੇ ਨਾ ਕਿਸੇ ਇਵੈਂਟ 'ਤੇ ਉਹ ਬੁਲਾ ਲੈਂਦੇ ਹੁੰਦੇ ਸੀ ਕਿ ਆ ਜਾਓ ਇੱਥੇ ਪਰਫੋਰਮੈਂਸ ਦੇ ਦਿਓ ਆ ਕੇ, ਸੋ ਉਦੋਂ ਮਿਲੇ ਸੀ। ਉਸ ਤੋਂ ਬਾਅਦ ਤਾਂ ਅੱਗੇ ਫਿਰ ਰੈਗੂਲਰ ਚੱਲਦਾ ਰਿਹਾ ਕੁਛ ਨਾ ਕੁਛ ਨਾ? ਹਾਂ ਫਿਰ 200-300 ਹੀ ਮਿਲਦਾ ਰਿਹਾ, ਕਿੰਨਾ ਕਿੰਨਾ ਚਿਰ ਦਾ ਫਿਰ 500 ਮਿਲਣ ਲੱਗ ਗਿਆ, ਫਿਰ 700 ਮਿਲਣ ਲੱਗ ਗਿਆ, ਐਂ ਸੀ। ਤੁਹਾਡੇ ਅਕੋਰਡਿੰਗ ਇੱਕ ਸਕਸੈਸਫੁਲ ਫਿਲਮ ਕੀ ਹੈ? ਤੁਹਾਡੇ ਅਕੋਰਡਿੰਗ ਮਤਲਬ ਇੱਕ ਸਕਸੈਸਫੁਲ ਫਿਲਮ 'ਚ ਆ ਵੀ ਹੋਣਾ ਚਾਹੀਦਾ ਜਾਂ ਫਿਰ ਉਹ ਸਕਸੈਸ ਕੀਤੀ ਹੈ ਇਸ ਤਰੀਕੇ ਦੀ ਸੀ? ਤਾਂ ਸਕਸੈਸਫੁਲ ਫਿਲਮ ਕੁਛ ਇਹਦੀ ਕੋਈ ਡੈਫੀਨੇਸ਼ਨ ਨਹੀਂ ਗੀ, ਬਸ ਲੋਕ ਤੁਹਾਡੀ ਫਿਲਮ ਦੇਖ ਆਉਣ, ਲੋਕ ਤੁਹਾਡੀ ਫਿਲਮ ਨੂੰ ਪਿਆਰ ਦੇ ਦੇਣ, ਤਾਂ ਉਹ ਤੁਹਾਡੇ ਲਈ ਕਾਮਯਾਬੀ ਹੋਈ ਆ, ਤੁਹਾਡੀ ਮਿਹਨਤ ਦਾ ਮੁੱਲ ਮੁੜ ਜੇ ਉਹ ਕਾਮਯਾਬੀ ਹੋਈ ਆ ਮੇਰੀ ਜਾਨ। ਇੱਦਾਂ ਨਹੀਂ ਗਾ ਕਿ ਤੁਸੀਂ ਆਪਦੇ ਵੱਲੋਂ ਸਿਰਾ ਹੀ ਫਿਲਮ ਬਣਾ ਦਿੱਤੀ, ਤੁਹਾਨੂੰ ਐਂ ਲੱਗਿਆ ਬੜਾ ਸਿਰਾ ਅਤੇ ਲੋਕ ਦੇਖਣ ਨਹੀਂ ਗਏ, ਤੁਸੀਂ ਕਿਹਨੂੰ ਕਹੋਗੇ ਕਾਮਯਾਬ ਆ? ਸੋ ਤੁਸੀਂ ਫਿਲਮ ਬਣਾਓ, ਪੰਜਾਬੀ ਇੰਡਸਟਰੀ 'ਚ ਕਿੰਨੀਆਂ ਕਾਮਯਾਬ ਫਿਲਮਾਂ ਨੇ, ਉਹ ਫਿਲਮਾਂ ਦੇ ਵਿੱਚ ਕੋਈ ਕਮੀ ਹੋਊਗੀ ਹੋਊਗੀ ਕੋਈ ਨਾ ਕੋਈ, ਪਰ ਉਹ ਲੋਕਾਂ ਨੇ ਕਾਮਯਾਬ ਕੀਤੇ, ਇਹਨੂੰ 'ਚ ਆਪਾਂ ਕਿੰਤੂ ਪਰੰਤੂ ਨਹੀਂ ਕਰ ਸਕਦੇ। ਬਿਲਕੁਲ। ਬਈ ਇੱਕ ਚੀਜ਼ ਖਾਸ ਤੌਰ 'ਤੇ ਹੈ ਨਾ, ਜਦੋਂ ਤੁਹਾਨੂੰ ਬਹੁਤ ਵਾਰ ਸਵਾਲ ਮੈਨੂੰ ਲੱਗਦਾ ਮੈਂ ਵੀ 2-3 ਵਾਰ ਕਰ ਚੁੱਕਿਆ ਆਲਰੇਡੀ, ਮੇਰੇ ਚੇਤੇ ਹੈ ਸਾਊਥ ਦੇ ਫਿਲਮ ਨੂੰ ਲੈ ਕੇ ਵੀ ਇੱਦਾਂ ਨਹੀਂ ਉੱਦਾਂ, ਹੈ ਨਾ ਆਪਾਂ ਟੱਕਰ ਲੈ ਰਹੇ ਹਾਂ ਜਾਂ ਯੇ ਵੋ ਫਲਾਨਾ, ਪਰ ਪੰਜਾਬੀ ਇੰਡਸਟਰੀ ਦੇ ਵਿੱਚ ਅਲੱਗ ਅਲੱਗ ਸਿਨੇਮਾ ਹੋਣ ਕਰਕੇ, ਮਤਲਬ ਅਲੱਗ ਅਲੱਗ ਇੰਡਸਟਰੀ ਬਣਨ ਕਰਕੇ, ਤੁਹਾਨੂੰ ਲੱਗਦਾ ਜਦੋਂ ਡੇਟਸ ਕਲੈਸ਼ ਹੁੰਦੀਆਂ ਨੇ ਤਾਂ 2 ਫਿਲਮਾਂ ਨੇ ਦੋਨਾਂ ਨੂੰ ਘਾਟਾ ਹੁੰਦਾ ਬਿਜ਼ਨਸ ਲਈ ਉੱਦਾਂ ਵੀ? ਵੀਰੇ ਘਾਟਾ ਤਾਂ ਹੁੰਦਾ ਹੀ ਹੈ, ਘਾਟਾ ਇਹ ਨੁਕਸਾਨ ਹੁੰਦਾ ਜਿਹੜੇ ਘਾਟਾ, ਮੇਰਾ ਪੁਆਇੰਟ ਆਫ ਵਿਊ ਤਾਂ ਯਾਰ ਸਿੱਧਾ ਹੀ ਹੈ, ਹੈ ਨਾ, ਮੈਂ ਅੱਗੇ ਵੀ 2-3 ਇੰਟਰਵਿਊਆਂ 'ਚ ਕਹਿਤਾ, ਮੁੜ ਕੇ ਕਹਿ ਦਿੰਦੇ ਨੇ ਲੋਕ, ਕਹਿੰਦੇ ਤੇਰਾ ਨਾਂ ਡੈਰੀ 'ਚ ਲਿਖ ਲਿਆ ਉਹਨਾਂ ਨੇ, ਤੇਰੇ ਨਾਲ ਕੰਮ ਨਹੀਂ ਕਰਨ ਦੇਣਾ ਕਿਸੇ ਨੂੰ। ਸੋ ਮੈਂ ਇੱਦਾਂ ਸੋਚਦਾ ਕਿ ਦੇਖੋ ਬੰਦੇ ਕੋਲ ਕੰਮ ਕਰਨ ਲਈ ਨਾ 2 ਚੋਇਸਾਂ ਹੁੰਦੀਆਂ ਨੇ, ਇੱਕ ਹੁੰਦੀ ਆ ਜਾਂ ਤਾਂ ਤੁਸੀਂ ਕਿਸੇ ਬਾਰੇ ਵੀ ਕੁਛ ਨਾ ਕਹੋ, ਤੁਸੀਂ ਜੀ ਜੀ ਕਰਕੇ ਆਪਦਾ ਕੰਮ ਕੱਢੋ ਅਤੇ ਅੱਗੇ ਚੱਲ ਜਾਓ ਜਿੱਥੇ ਵੀ ਜਾਣਾ। ਦੂਜੀ ਹੁੰਦੀ ਆ ਜਦੋਂ ਤੁਸੀਂ ਬੜੇ ਧੱਕੇ ਖਾ ਖਾ ਕੇ ਇੱਕ ਜਗ੍ਹਾ 'ਤੇ ਪਹੁੰਚਦੇ ਨਾ, ਅਤੇ ਜਦੋਂ ਕੋਈ ਬੰਦਾ ਤੁਹਾਨੂੰ ਦਬਾਵੇ, ਦਬਾਉਣ ਦੀ ਕੋਸ਼ਿਸ਼ ਕਰੇ, ਤਾਂ ਤੁਸੀਂ ਇਹ ਕੋਸ਼ਿਸ਼ ਕਰਦੇ ਹਾਂ ਯਾਰ ਮੈਂ ਅੱਜ ਇਸ ਜਗ੍ਹਾ 'ਤੇ ਸਫ਼ਰ ਕਰ ਸਕਦਾ, ਹੋ ਸਕਦਾ ਸਾਰੇ ਹੀ ਲੋਕ ਐਂਟੀ ਹੋ ਜਾਣ ਕਿ ਸਾਡੇ ਬਾਰੇ ਬੋਲੀ ਜਾਂਦਾ, ਹੈ ਨਾ, ਪਰ ਜੇ ਮੈਂ ਬੋਲੂੰਗਾ ਤਾਂ ਮੈਨੂੰ ਦੇਖ ਕੇ ਕਿਸੇ ਹੋਰ ਬੰਦੇ 'ਚ ਵੀ ਹਿੰਮਤ ਆਊਗੀ ਬੋਲਣ ਦੀ, ਉਹ ਅੱਜ ਨਹੀਂ ਤਾਂ ਕੱਲ੍ਹ ਨੂੰ ਉਹ ਬੰਦ ਹੋ ਜੂਗਾ, ਹੈ ਨਾ। ਦੂਜੀ ਗੱਲ, ਜੇ ਮੈਂ ਗੱਲ ਕੋਈ ਝੂਠ ਕਹਿੰਦਾ ਵਾਂ ਜਾਂ ਮੈਂ ਕੁਛ ਨਜਾਇਜ਼ ਗੱਲ ਕਹਿੰਦਾ ਵਾਂ ਜਾਂ ਮੈਂ ਕੋਈ ਗਲਤ ਗੱਲ ਕਰਦਾ ਵਾਂ ਅਤੇ ਕੋਈ ਮੈਨੂੰ ਕਵੇ, ਮੈਂ ਤਾਂ ਸਾਰੀਆਂ ਗੱਲਾਂ ਹੀ ਸਹੀ ਕਹਿੰਦਾ, ਸੱਚ ਕਹਿੰਦਾ, ਜੋ ਹੋਇਆ ਉਹ ਦੱਸਦਾ, ਉਹ ਗੱਲਾਂ ਸੁਣ ਲਈ ਜਾਂ ਕਹਿਣ ਲਈ ਵੀ ਮਤਲਬ ਲੋਕ ਸੋਚਦੇ ਨੇ। ਸੋ ਮੈਂ ਚੂਜ਼ ਕਰਦਾ ਕਿ ਮੈਂ ਤਾਂ ਇਹਨਾਂ ਸਾਰਿਆਂ ਨੂੰ ਇੱਦਾਂ ਕਹਿੰਦਾ ਕਿ ਇੱਦਾਂ ਨਾ ਕਰਿਆ ਕਰੋ, ਤਾਂ ਕਿ ਮੇਰੇ ਵਰਗੇ ਕਿੰਨੇ ਹੋਰ ਹੋਣੇ ਆ ਉਹ ਵੀ ਡਰ ਕੇ ਨਹੀਂ ਆਉਣਗੇ, ਫਿਰ ਮਤਲਬ ਜਿਨ੍ਹਾਂ ਦਾ ਕੰਮ ਚੱਲਦਾ ਉਹੀ ਚਲਾਈ ਜਾਣਗੇ ਆਪਦਾ। ਸੋ ਮੈਂ ਇਸ ਕਰਕੇ ਇਸ ਚੀਜ਼ ਦਾ ਸਟੈਂਡ ਵੀ ਲੈਂਦਾ ਹੁੰਦਾ ਕਿ ਯਾਰ ਇੱਦਾਂ ਧੱਕਾ ਕਰਦੇ ਨੇ, ਗਲਤ ਕਰਦੇ ਨੇ, ਉਹਦੇ 'ਚ ਨੁਕਸਾਨ ਕੀ ਹੈ, ਕੋਲੋਂ ਕਿਸੇ ਦੇ ਰੁਪਈਏ ਨਹੀਂ ਲੱਗੇ, ਹੈ ਨਾ, ਜਾਂ ਤਾਂ ਤੁਹਾਡੇ ਕੋਲੋਂ ਲੱਗੇ ਹੋਣ, ਸੋ ਉਹ 'ਚ ਸ਼ੋਅ ਦਾ ਨੁਕਸਾਨ ਹੁੰਦਾ।
ਭਾਈ ਤੁਹਾਡੀਆਂ ਇੰਟਰਵਿਊਜ਼ ਚੱਲ ਰਹੀਆਂ ਨੇ ਮੈਡਲ ਦੀਆਂ, ਸੋ ਫਿਲਹਾਲ ਕਿਉਂਕਿ ਜਿੰਨੀਆਂ ਵੀ ਇੰਟਰਵਿਊਜ਼ ਆਪਾਂ ਪੁਰਾਣੀ ਦੀ ਗੱਲ ਕਰੀਏ ਸੁਣਦੇ ਹਾਂ, ਤੁਸੀਂ ਬੋਲਦੇ ਹੋ ਕਿ ਜਦੋਂ ਕੋਈ ਬੰਦਾ ਕਾਮਯਾਬ ਹੁੰਦਾ ਨਾ ਉਂਦਰ ਭਰਿਆ ਹੁੰਦਾ, ਕਿਉਂਕਿ ਜਦੋਂ ਕਈ ਬੰਦੇ ਹੁੰਦੇ ਨੇ ਮੈਂ ਹੀ ਆ ਕੱਲ੍ਹ ਜੇ ਮੈਨੂੰ ਕਿਸੇ ਤਰੀਕੇ ਦਾ ਕੰਮ ਨਹੀਂ ਮਿਲਿਆ ਤਾਂ ਮੈਨੂੰ ਚੇਤੇ ਰਹੂਗਾ ਕਿ ਆਹ ਬੰਦੇ ਨੇ ਮੈਨੂੰ ਇਸ ਕਰਕੇ ਨਹੀਂ ਕੰਮ ਦਿੱਤਾ, ਤਾਂ ਕੱਲ੍ਹ ਉਸ ਚੀਜ਼ ਨੂੰ ਐਕਸਪਲੇਨ ਕਰਦਾ। ਤਾਂ ਜਦੋਂ ਅਸੀਂ ਕਿਤੇ ਜਾਂਦੇ ਹਾਂ ਤਾਂ ਸਾਨੂੰ ਆਪਾਂ ਨੂੰ ਰੋਕਿਆ ਜਾਂਦਾ ਉਹਨਾਂ ਨੂੰ ਵੀ ਆਹ ਸਵਾਲ ਨਹੀਂ ਕਰਨਾ, ਉਸ ਵਕਤ ਤੁਹਾਡੀ ਇੰਟਰਵਿਊ 'ਚ ਅੱਜ ਤੱਕ ਨਹੀਂ ਮੈਨੂੰ ਹੋਇਆ ਕਿ ਜਿਵੇਂ ਹੁਣ ਤੁਹਾਨੂੰ ਰੋਕਿਆ ਗਿਆ ਕਿ ਯਾਰ ਇਹ ਨਹੀਂ ਬੋਲਣਾ ਜੇ ਵੀ ਹਾਂ ਤੁਹਾਨੂੰ ਰੋਕ ਦਿਆ, ਪਰ ਬਲਕਿ ਉਹ ਪੜਾਸ ਹੈ, ਕਿਸੇ ਦੀ ਨੈਗੇਟਿਵ ਪੁਆਇੰਟ ਨਹੀਂ ਹੈਗੀ, ਪੜਾਸ ਵੀ ਨਹੀਂ ਗਿਓ ਆਪਣੇ ਮਨ ਦੀ। ਹਾਂ ਐਕਸਪਲੇਨੇਸ਼ਨ ਤਾਂ ਹੈਗੀ ਨਾ, ਪੜਾਸ ਨਹੀਂ ਗਈ ਮੇਰੀ ਜਾਨ ਉਹ। ਹੁਣ ਮੈਂ ਤੁਹਾਨੂੰ ਦੱਸਿਆ ਦੋ ਤਰੀਕੇ ਨੇ, ਜਾਂ ਤਾਂ ਆਪਾਂ ਚੁੱਪ ਕਰਕੇ ਜੀ ਜੀ ਕਰਕੇ ਕੰਮ ਕੱਢ ਕੇ ਗਾਂ ਜਾਈਏ, ਉੱਦਾਂ ਤਾਂ ਮੈਂ ਹੈਗਾ ਨਹੀਂ ਯਾਰ, ਮੈਂ ਬਾਹਲਾ ਜ਼ਿਆਦਾ ਮਿਹਨਤ ਕਰੀ ਆ, ਮੈਂ ਬਹੁਤ ਜ਼ਿਆਦਾ ਧੱਕੇ ਖਾਧੇ ਆ। ਹੁਣ ਮੇਰੇ ਵਰਗਾ ਹੀ ਕੋਈ ਬੰਦਾ ਧੱਕੇ ਖਾ ਕੇ ਇੱਥੇ ਤੱਕ ਪਹੁੰਚੇ ਤਾਂ ਉਹਦੇ ਨਾਲ ਇੱਦਾਂ ਹੋਵੇ ਤੇ ਉਹ ਤਾਂ ਹੀ ਨਹੀਂ ਹੋਊਗਾ ਨਾ ਜੇ ਮੈਂ ਬੋਲੂੰਗਾ। ਜੇ ਮੈਂ ਵੀ ਨਹੀਂ ਬੋਲੂੰਗਾ ਤਾਂ ਫਿਰ ਕੋਈ ਹੋਰ ਆਊਗਾ, ਕਿੰਨੇ ਸਾਲ ਲੱਗਣਗੇ, 10 ਸਾਲਾਂ ਬਾਅਦ ਕੋਈ ਆਊਗਾ ਫਿਰ ਬੋਲੂ। ਸੌਰੀ ਹੁਣ ਮੈਂ ਤੁਹਾਨੂੰ ਵਿਚਾਰ ਟੋਕਤਾ ਇਸ ਵਿੱਚੋਂ ਹੁਣ ਤੋਂ ਬੋਲ ਬੋਲੇ। ਮੈਂ ਕੱਲ੍ਹ ਇੱਕ ਫੀਮੇਲ ਆਰਟਿਸਟ ਦੀ ਇੰਟਰਵਿਊ ਕੀਤੀ ਹੈ, ਉਹਨਾਂ ਨੇ ਕਿਸੇ ਸੀਨ ਦੇ ਰਿਲੇਟਡ ਆਫ ਦਾ ਕੈਮਰਾ ਮੈਨੇ ਗੱਲ ਕੀਤੀ ਸੀ, ਕਹਿੰਦੀ ਯਾਰ ਵੀ ਕਿਸੇ ਸੀਨ ਲਈ ਨਾ ਮੈਂ ਪਰਫੈਕਟ ਦੀ, ਪਰ ਫਲਾਣੇ ਬੰਦਿਆਂ ਨੇ ਮੈਨੂੰ ਕੰਮ ਨਹੀਂ ਦਿੱਤਾ, ਕਿਉਂਕਿ ਵੀ ਮੈਨੂੰ ਲੱਗਦਾ ਪਤਾ ਨਹੀਂ ਮੈਂ ਵਧੀਆ ਕਰਦੀ ਸੀ, ਪਤਾ ਨਹੀਂ ਉਹਨਾਂ ਨੂੰ ਮੈਨੂੰ ਵੀ ਮੈਨੂੰ ਚਮਚਾਗਿਰੀ ਨਹੀਂ ਕਰਦੀ ਵੀ ਜੀ, ਕਾਰਨ ਕੀ ਹੈ ਸਪੈਸ਼ਲ ਚਮਚਾਗਿਰੀ ਕਰਕੇ ਜਾਂ ਹੋਰ ਕਾਰਨ ਹੈ ਕੰਮ ਨਾ ਦੇਣ ਦਾ ਵੀ ਆਰਟਿਸਟ ਨੂੰ, ਕਿਸੇ ਵੀ ਆਰਟਿਸਟ ਨੂੰ ਚਾਹੇ ਮੈਂ। ਦੇਖੋ ਪਰਮਾਤਮਾ ਤੋਂ ਵੱਡਾ ਕੋਈ ਨਹੀਂ, ਲੋ ਬੰਦੇ ਨੂੰ ਆਪਦੇ ਆਪ 'ਤੇ ਭਰੋਸਾ ਹੋਣਾ ਚਾਹੀਦਾ, ਜੇ ਬੰਦੇ ਨੂੰ ਆਪਦੇ ਆਪ 'ਤੇ ਭਰੋਸਾ ਨਾ ਵੀਰੇ, ਜਿਹੜਾ ਮਰਜ਼ੀ ਬੰਦਾ ਹੋਵੇ ਜਦੋਂ ਰੱਬ ਪੁੱਠੀ ਬਾਜੀ ਲਵਾਉਂਦਾ ਨਾ ਫਿਰ ਨਹੀਂ, ਫਿਰ ਭੱਜਿਆ ਨਹੀਂ ਜਾਂਦਾ ਇੰਨਾ ਕਿਸੇ ਕੋਲ ਵੀ। ਸੋ ਭਰੋਸਾ ਆਪਦੇ ਆਪ 'ਤੇ ਰੱਖੋ, ਆਪਦੇ ਕੰਮ 'ਤੇ ਰੱਖੋ, ਕੰਮ 'ਚ ਇੰਨੀ ਮਿਹਨਤ ਕਰੋ, ਇੰਨੀ ਮਿਹਨਤ ਕਰੋ ਕਿ ਉਹ ਦਿਖੇ। ਜੇ ਤੁਹਾਡੇ ਕੰਮ 'ਚ ਮਿਹਨਤ ਨਹੀਂ ਦਿਖ ਰਹੀ, ਤੁਸੀਂ ਇਕੱਲਾ ਗੱਲਾਂ ਕਰੀ ਜਾਂਦੇ ਹੋ, ਤਾਂ ਫਿਰ ਤੁਸੀਂ ਤਾਂ ਬੇਵਕੂਫ ਆ। ਪਹਿਲਾਂ ਕੰਮ ਇੰਨਾ ਵਧੀਆ ਕਰੋ, ਉਹਦੇ ਲਈ ਮਿਹਨਤ ਕਰੋ, ਉਹ ਦਿਖਣੀ ਚਾਹੀਦੀ ਆ, ਫਿਰ ਜੇ ਤੁਹਾਡੇ ਨਾਲ ਕੋਈ ਧੱਕਾ ਆਉਂਦਾ ਫਿਰ ਉਹਦੇ ਬਾਰੇ ਬੋਲੋ, ਦੱਸੋ, ਕਿਉਂਕਿ ਤੁਸੀਂ ਇੰਨੀ ਮਿਹਨਤ ਕਿਹਦੇ ਲਈ ਕਰ ਰਹੇ ਹੋ, ਕੰਮ ਲਈ ਕਰ ਰਹੇ ਹੋ। ਜੇ ਉਹ ਕੰਮ ਲੋਕਾਂ ਤੱਕ ਪਹੁੰਚਾਉਣ 'ਚ ਲੋਕ ਕੋਈ ਤੁਹਾਡੀ ਵਿੱਚ ਪ੍ਰੋਬਲਮ ਕਰ ਰਹੇ, ਪਹੁੰਚਾਉਣ ਨਹੀਂ ਦੇ ਰਹੇ, ਫਿਰ ਤਾਂ ਯਾਰ ਬੋਲਣਾ ਬੰਦ ਆ। ਹਾਂ, ਪਰ ਉਹ ਜਿਹੜੀ ਇਹ ਗੱਲ ਆ ਕਿ ਕੋਈ ਕੰਮ ਨਹੀਂ ਦਿੰਦਾ ਜਾਂ ਹੋਇਆ, ਪਰਮਾਤਮਾ ਨੇ ਸਭ ਕੋਲ ਦਿਮਾਗ ਆ, ਸਾਰਾ ਕੁਛ ਹੈਗਾ ਆ, ਕੋਈ ਇੱਥੇ ਤਗੜਾ ਨਹੀਂ, ਕੋਈ ਇੱਥੇ ਮਾੜਾ ਨਹੀਂ, ਸੋਚ ਦੀ ਗੱਲ ਆ। ਸੋ ਸੋਚ ਤਗੜੀ ਰੱਖੋ, ਆਪਦੀ ਸੋਚ ਵੱਡੀ ਰੱਖੋ, ਹੌਸਲਾ ਰੱਖੋ, ਫਿਰ ਕੋਈ ਦਬਾਅ ਵੀ ਨਹੀਂ ਸਕਦਾ, ਕੋਈ ਰੋਕ ਵੀ ਨਹੀਂ ਸਕਦਾ। ਜਿਵੇਂ ਆਪਾਂ ਨੇ 65 ਫਿਟ ਦਾ ਜਿਹੜਾ ਕੱਟ ਆਊਟ ਪਰਸੋਂ ਕੀਤਾ, ਤੁਸੀਂ ਵੀ ਕਿਹਾ ਪ੍ਰੋਡਿਊਸਰਸ ਦਾ ਆਈਡੀ, ਕੁਛ ਤੁਹਾਡੀ ਵੀ ਇਨਵੋਲਵਮੈਂਟ ਸੀਗੀ ਕੋਈ? ਕਿਉਂਕਿ ਅਜੇ ਮੇਰੇ ਲਈ ਬੜਾ ਵਧੀਆ ਅਤੇ ਇੰਪੋਰਟੈਂਟ ਮੂਵਮੈਂਟ ਆ ਮੇਰੀ ਜ਼ਿੰਦਗੀ ਦਾ। ਸੋ ਮੈਂ ਖੁਸ਼ ਨਸੀਬ ਹਾਂ, ਮੈਂ ਥੈਂਕ ਯੂ ਕਰਦਾ ਪ੍ਰੋਡਿਊਸਰਸ ਦਾ, ਹੈ ਨਾ, ਗੌਰਵ ਵੀਰਾ, ਦੀਕਸ਼ਿਤ ਜੀ, ਜੱਸੀ ਵੀਰਾ, ਜਿਨ੍ਹਾਂ ਨੇ ਇਹ ਇਨੀਸ਼ੀਏਟਿਵ ਲਿਆ। ਬਹੁਤ ਘੈਂਟ ਸੀ ਯਾਰ ਉਹ, ਮੈਂ ਦੋ ਵਾਰੀ ਇਨੀਸ਼ੀਏਸ਼ਨ ਕਹਿ ਦਿੰਦਾ, ਅਤੇ ਉਹ ਬਹੁਤ ਵਧੀਆ ਸੀਗਾ, ਮੈਨੂੰ ਬਹੁਤ ਖੁਸ਼ੀ ਹੋਈ ਦੇਖ ਕੇ। ਇੱਕ ਨਾ ਜਿਵੇਂ ਤੁਸੀਂ ਕਿਹਾ ਵੀ ਆਪਾਂ ਰਾਜ ਕਰਨਾ ਦੁਨੀਆ 'ਤੇ ਆਏ ਹਾਂ, ਪਤਾ ਲੱਗਣਾ ਚਾਹੀਦਾ ਤੁਹਾਡੀ ਫਿਲਮ। ਹਾਂ, ਤੁਹਾਡੀ ਫਿਲਮ ਦੀ ਡਾਇਲੋਗ ਹੈ, ਅਤੇ ਤੁਹਾਡੀ ਫਿਲਮਾਂ ਵਕਤ ਹੀ ਖਾਸ ਚੀਜ਼ ਤੁਹਾਡੇ ਵਾਸਤੇ ਟ੍ਰੈਂਡ ਸੈੱਟ ਹੋ ਰਿਹਾ, ਕਾਫੀ ਜਣੇ ਲੋਕ ਇਹ ਵਿਚਾਰਦੇ ਨੇ, ਤੁਸੀਂ ਮੰਨਦੇ ਹੋ ਕਿ ਬਾਕੀ ਗੱਲ ਕਿ ਜਦੋਂ ਤੁਸੀਂ ਕੋਈ ਫਿਲਮ ਸਪੈਸ਼ਲ ਕਰ ਰਹੇ ਹੋ ਤਾਂ ਕੋਈ ਚੀਜ਼ ਸਪੈਸ਼ਲ ਹੁੰਦੀ ਹੈ, ਤਾਂ ਉਹ ਖਾਸ ਤੌਰ 'ਤੇ ਤੁਹਾਡੀ ਫਿਲਮ ਵਕਤ ਹੁੰਦੀ ਹੈ? ਪਰਮਾਤਮਾ ਦੀ ਕਿਰਪਾ ਵੀਰੇ ਇਹਦੇ 'ਚ ਨਾ, ਤੁਸੀਂ ਯਾਰ ਮੈਂ ਜਿਹੜੀਆਂ ਚੀਜ਼ਾਂ ਹੁਣ ਕਰ ਰਿਹਾ ਮੈਂ 10 ਸਾਲ ਪਹਿਲਾਂ ਸੋਚੀਆਂ ਸੀ, ਮੈਨੂੰ 10 ਸਾਲ ਲੱਗ ਗਏ, ਮੈਂ ਹੁਣ ਅੱਜ ਜਾ ਕੇ ਕਹਿੰਦਾ ਕਿ ਹਾਂ ਮੈਂ ਜੋ ਸੋਚਿਆ ਸੀ ਉਹ ਕਰ ਰਿਹਾ ਹਾਂ, ਪਰ ਮੈਂ ਇਹਦੇ ਲਈ ਯਾਰ ਬੜੀ ਮਿਹਨਤ ਕਰੀ, ਮੈਂ ਬੜੇ ਸੱਚੀ ਮੈਂ ਬਹੁਤ ਧੱਕੇ ਵੀ ਬੜੇ ਖਾਧੇ ਆ, ਮੈਨੂੰ ਬੜੇ ਲੋਕਾਂ ਨੇ ਨਕਾਰਿਆ ਆ, ਬੜੇ ਲੋਕਾਂ ਨੇ ਮੈਨੂੰ ਕਿਹਾ ਨਹੀਂ ਦੇਣਾ ਤੈਨੂੰ ਕੰਮ, ਹੈ ਨਾ, ਬੜੇ ਜਣੇ ਨੇ ਕਿਹਾ। ਸੋ ਮੈਂ ਪਰਮਾਤਮਾ ਦਾ ਬੜਾ ਸ਼ੁਕਰ ਕਰਦਾ ਕਿ ਉਹਨੇ ਇੰਨੀ ਹਿੰਮਤ ਬਖਸ਼ੀ ਹੋਈ ਆ ਕਿ ਆਪਾਂ ਚੱਲੀ ਜਾਂਦੇ ਹਾਂ, ਇੰਡਸਟਰੀ 'ਚ ਕੰਮ ਕਰੀ ਜਾਂਦੇ ਹਾਂ, ਉੱਤੋਂ ਕੁਛ ਵੱਖਰਾ ਕਰਨ ਦੀ ਹਿੰਮਤ ਰੱਖ ਰਿਹਾ, ਉੱਦਾਂ ਨਾਲ ਉੱਦਾਂ ਦੇ ਲੋਕ ਜੁੜਦੇ ਨੇ ਜਿਹੜੇ ਇਹ ਕਰਦੇ ਹਿੰਮਤ ਰੱਖਦੇ ਕਰਨ ਦੀ, ਨਹੀਂ ਤਾਂ ਮੈਂ ਵੀ ਉੱਦਾਂ ਦੀਆਂ ਫਿਲਮਾਂ ਕਰ ਸਕਦਾ ਜਿਹੜੀਆਂ ਬਾਕੀ ਕਰੀ ਜਾਂਦੇ ਆ। ਬਿਲਕੁਲ, ਸੋ 2 ਜੂਨ ਆ ਰਹੀ ਹੈ ਜੀ, ਪਰਸੋਂ 4 ਫਿਲਮ ਰਿਲੀਜ਼ ਹੋ ਰਹੀ ਹੈ, ਸੋ ਮੈਨੂੰ ਤਾਂ ਬੜੀ ਐਕਸਾਈਟਮੈਂਟ ਹੈ ਭਾਈ, ਦਿਨੋਂ ਦਿਨ ਜਦੋਂ ਫਿਲਮ ਦੀ ਡੇਟ ਨੇੜੇ ਆ ਰਹੀ, ਹੁਣ ਚਾਅ ਜਿਹਾ ਚੜਿਆ ਹੋਇਆ। ਹਾਂ ਜੀ, ਪਰਮਾਤਮਾ ਮਿਹਰ ਕਰੇ, ਅਸੀਂ ਯਾਰ ਬੜਾ ਜ਼ੋਰ ਲਾਇਆ ਆ ਫਿਲਮ 'ਤੇ, ਅਤੇ ਮੈਨੂੰ ਪੂਰਾ ਭਰੋਸਾ ਆ ਕਿ ਜਿੰਨੀ ਵੀ ਆਡੀਅੰਸ ਇਸ ਇੰਟਰਵਿਊ ਨੂੰ ਦੇਖੂਗੀ, ਤੁਸੀਂ ਜ਼ਰੂਰ ਥੀਏਟਰ 'ਚ ਜਾ ਕੇ ਫਿਲਮ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ। ਅਸੀਂ ਇਕੱਲੀ ਇਕੱਲੀ ਚੀਜ਼ 'ਤੇ ਮਤਲਬ ਕੰਮ ਕਰਕੇ ਫਿਲਮ ਬਣਾਈ ਆ। ਥੈਂਕ ਯੂ ਵੀਰੇ, ਥੈਂਕ ਯੂ ਸੋ ਮੱਚ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਵੀ, ਤੁਹਾਡੇ ਚੈਨਲ ਨੂੰ ਵੀ, ਐਂਡ ਜਿੰਨੇ ਵੀ ਲੋਕ ਇਸ ਇੰਟਰਵਿਊ ਨੂੰ ਦੇਖ ਰਹੇ ਆ, ਤੁਸੀਂ ਪਲੀਜ਼ ਇਸ ਫਿਲਮ ਨੂੰ ਜ਼ਰੂਰ ਦੇਖ ਕੇ ਆਇਓ। ਥੈਂਕ ਯੂ ਵੀਰੇ, ਥੈਂਕ ਯੂ ਸੋ ਮੱਚ, ਥੈਂਕ ਯੂ ਬਾਬਾ ਜੀ, ਥੈਂਕ ਯੂ। ਸੋ ਸਰ, ਸਾਡੇ ਨਾਲ ਜੈਰਨ ਦਾ ਵਜਨ ਆਪਾਂ ਗੱਲਬਾਤ ਕੀਤੀ ਹੈ, ਸੋ 2 ਜੂਨ ਨੂੰ ਜਾ ਕੇ ਸਾਰੇ ਥੀਏਟਰ ਘਰਾਂ ਦੇ ਵਿੱਚ ਜੀ ਆਪਾਂ ਫਿਲਮ ਦੇਖਣ ਜਾਵਾਂਗੇ ਜੀ, ਮਿਲਦੇ ਹਾਂ 2 ਜੂਨ ਨੂੰ।